जाता है कि कदे किसी ते अन्ना विश्वास ना करो, क्योंकि हो सकता है जिस इंसान ते तुसी विश्वास कर रहे हो वो तुहाडे नाल विश्वासघात कर सके। कुछ अजिहा होया गैंगस्टर कुलबीर सिंह नरवाणा, जिहड़ा कि बाद दे विच समाज सेवी बन गया। वो जुर्म की दुनिया दे विच रहा, लेकिन क्यों रहा? दरअसल उसके उत्ते प्रभाव सीगा सनी देओल की फिल्म जिद्दी का। वो लोगों की मदद करना चाहता सी, लेकिन वो सही तरीका पहले नहीं अपना पाया। लेकिन उस दुनिया तो छड़ के वो एक चंगी दुनिया दे विच आना चाहता सी। पहले राजनीति दे विच आया, उस तो बाद फिर समाज सेवा दे विच। लेकिन कई लोगों नू यही चीज़ मंजूर नहीं हुई अते कुलबीर सिंह नरवाणा दे करीबी ने ही उसका कतल उसके घर के बाहर कर दिता। अज कहानी दिखावांगे तुहानू कुलबीर सिंह नरवाणा दी। पहुंचे हैं पिंड नरवाणा, गलबात करांगे परिवार दे नाल, जानेंगे किस तरह की शख्सियत सी कुलबीर सिंह नरवाणा। ते बहुत वड्डी शख्सियत सी भी इन्हां दा जो होया है ना, मैं सोचदा हुंदा यार हो सकदा परमात्मा ने बहुत समाज नूं कुछ सेध देनी होवे, दसना होवे भी यार कलयुग दा जिहड़ा उम्र वड्डी हो चुकी है भी उहदा जिहड़ा मतलब भी प्रकोप वध चुका है भी तुसीं हुण यार इस तरह भी इहो जिहे बंदे नाल भी गदारियां जिहड़ियां होण लग गईआं। दौर ही इस तरह दा आया भी जिस दा शिकार बाई जी हो गए, वो दौर एक यहोजा चल पाया भी जिस दे विच एक लोगों बदमाश बंदे गैंगस्टर बंदे लोग प्रेफरेंस देन लग गए भी हाँ यार भी आह कैंट चीज होंगी है। वो एक मतलब भी जंग एज दे विचों ते वो एक उन्होंने लगन लग गया भी हाँ यार आप भी कुछ करके देखिए। ठीक है भाई ने गैंगस्टर वाले पास राह नहीं सी चुनिया भाई जी ना, मतलब भी आपद्या मतलब लोगों को जोड़ते सके, यूथ वगैरह बहुत जुड़े शुरू से ही जोड़ना शौक सी भाई जी ने, तो वो यूथ में जोड़ने करके मान लो जो हूँ किसी ना मान लो मुलाजेदारी हो गई, ठीक है कोई आपदा हो गया या वह हो गया वो पिछे भाग गए इस तरह आना जाना हो गया। ठीक है तो इस तरह एक्टिविटियां देख के थोड़े लीडर के ध्यान च आ गई गल भी हाँ यार आह बंदे थोड़े जे एक्टिव हो रहे हैं। ठीक है भी इन्हों मान लो बंदे वगैरह अटैच हो रहे हैं, ठीक है कोई और रैलियां वगैरह से बुला लग गए। ठीक है वो तो गैंगस्टर का टैग तो इस गल करके लग गया सी भी वो पोलीटिकल बंद बैठनी उठनी हो गई। ठीक है तो वह जे बंद करके वह जी गलों बातों मान लो सारे परिवार का मान लो भी सीगा भी यार तू गलत लाइन के मान लो वग गया है ना, तो भी इस तरह तो वो बई किसी तरीके विश्वास दवा आते घर दिन भी हाँ मैं छड़ दूंगा, असल के छड़ना भी चाहते सके। तो उदों तक की हो गया सी ना कि उन्होंने पैर ही इस तरह पसर चुके सी भी वह ना चाहते भी हौली हौली बिच धसते तुरे जाते दल दल के मान लो खड़ के बंदा चाहता हों भी मैं बाहर निकल जाए यार बाहर निकल जाए, पर बंद पता नहीं लग रहा हूँ बंदा हौली हौली नीचे जा रहा हों। तो साढ़े लिए वही जित सी क्योंकि MLA के खिलाफ जितते सी, तो उस चीज़ नाल बई जी का थोड़ा होर भी नाम वड्डा बन गया भी हाँ यार बंदे ने कमाल करती भी बहुत वड्डा, क्योंकि 64 पिंडां दे विच 64 पिंडां च गेड़ा लाउणा ही वड्डी गल हो जाती है। तो 64 पिंडां दे विच मैंबर बना के फिर जितना एक MLA का तो सीधे लिंक हुंदा, उन्हें सीधा सरपंच नूं फोन करना हुंदा भी इस तरह करके साडा हुंदा काम। ठीक है तो असीं सारे मान लो पहला लिंक बनाए फिर उत्थे, तो वो की होया बई जी मान लो यूथ कांग्रेस के प्रेजिडेंट बन गए सीगे। जीत महिंदर जी सीगे अपने बई जी उन्हां कोले ज्यादा आउंदे हुंदे सीगे, तो वो कहिंदे भी चलो आप अकाली दल च वह भी शामिल हो गए थे, कहिंदे सानूं भी असीं नाल ही करवा दिंदे आ। तो उदो बिक्रमजीत मजीठिया जी ने बुला के तो बई जी अकाली दल शामिल हो गए थे, तो उदो फिर पोलीटिकल थोड़ा जिहा होर मान लो भी लोगों का हो गया हाँ नज़र च आ गए, तो एक डर भी बन गया सीगा लोगों के बीच भी हाँ कुलबीर का कोई हैगा बंदा बहुत वड्डी गल आ। ठीक है पर बई जी ना मान लो भी किसी फोन करते तो अगे वाला बंदा भी एक बार सोचने मजबूर हो जाता भी यार मैं किस ना गल करी ना। ठीक है तो जिमें मान लो हैलो हाँ जी बई जी हाँ मैं कुलबीर बोलता सीगा वीरे यार तो आ ना गुड्डी मेरी भैन हैगी तो यार तुम ऐ ना करो यार, अगे वाला बंदा सोचता भी यार भी एडा वड्डा बंदा यार भी अपन हूँ ये बई जी कह गल करी जाता ना, अगर अगे वाला बंदा जवाब नहीं दिता सी कहिंदा भाई कोई गल नहीं जी किसी नूं भी यार मैं कुलबीर बोलदा मैं तैनूं मार दूँ या कुट दूँ ऐ नहीं मतलब ही नहीं बई जी, कदे भी मान लो भी कदे कोई बंदा कह ही दे भी हाँ सानूं कदे धमकी दित्ती है बई ने। ठीक है
ਕਦੇ ਕੋਈ ਐਂ ਫੋਨ ਕੀਤਾ, ਹਾਂ ਕੋਈ ਜ਼ਿਆਦਾ ਗੱਲ ਬੱਸੋਂ ਹੀ ਬਾਹਰ ਹੋ ਗਈ, ਫਿਰ ਤਾਂ ਕਹਿਣਾ ਵੀ ਪੈ ਜਾਂਦਾ, ਫਿਰ ਤਾਂ ਆਮ ਬੰਦਾ ਵੀ ਕਹਿ ਜਾਂਦਾ ਨਾ ਵੀ ਗਰੀਬ ਤੋਂ ਗਰੀਬ ਬੰਦਾ ਵੀ ਬਾਈ ਜੀ ਕੋਲ ਬੈਠ ਕੇ ਕਦੇ ਆਪਦੇ ਆਪ ਨੂੰ ਇਹ ਨਹੀਂ ਸਮਝਦਾ ਸੀਗਾ ਵੀ ਯਾਰ ਵੀ ਮੈਂ ਇੱਕ ਵੱਡੇ ਬੰਦੇ ਕੋਲ ਬੈਠਾ, ਉਹਨੂੰ ਇਹ ਅਹਿਸਾਸ ਕਰਾਉਂਦੇ ਸੀ ਵੀ ਮੈਂ ਤੇਰਾ ਭਰਾ ਹੀ ਹਾਂ ਯਾਰ, ਕੋਈ ਗੱਲ ਨਹੀਂ। ਹਾਂ ਕੰਮ ਉਹਨਾਂ ਨੇ ਗੈਂਗਸਟਰ ਲਾਈਨ ਦੇ ਵਿੱਚ ਬਹੁਤ ਵੱਡੇ ਵੱਡੇ ਕਰੇ, ਠੀਕ ਹੈ, ਪਰ ਗੈਂਗਸਟਰ ਕੁਲਵੀਰ ਨੂੰ ਨਹੀਂ ਦੁਨੀਆ ਅੱਜ ਯਾਦ ਕਰਦੀ, ਅੱਜ ਸਮਾਜ ਸੇਵਕ ਕੁਲਵੀਰ ਨੂੰ ਹਰੇਕ ਬੰਦਾ ਯਾਦ ਕਰਦਾ। ਉਹ ਉਹਨਾਂ ਨੇ ਮੰਨ ਲਓ ਜਦੋਂ ਆ ਗਿਆ ਉਹ ਵੀ ਰੂਟੀਨ 'ਚ ਘਰ ਆਉਂਦਾ ਜਾਂਦਾ ਹੁੰਦਾ ਸੀ, ਜਿਵੇਂ ਉਹ ਮੁੰਡੇ ਰਹਿੰਦੇ ਸੀ ਉਹਨਾਂ ਵਾਂਗੂ ਹੀ ਉਹਨਾਂ ਦੇ ਸੀ ਉਹ ਸੀਗਾ, ਅਤੇ ਉਹ ਰੂਟੀਨ 'ਚ ਆਉਂਦਾ ਜਾਂਦਾ ਸੀ, ਉਹਨੂੰ ਸਾਰਾ ਭੇਸ ਸੀਗਾ ਕੀ ਗੱਲ ਹੈ ਕੀ ਬਾਤ ਹੈ। ਅਤੇ ਉੱਧਰ ਆ ਕੇ ਉਹਨੇ ਮੰਨ ਲਓ ਵੀ ਮੈਸੇਜ ਲਾਇਆ ਵੀ ਐਂ ਕਰਕੇ ਉਹ ਵੀ ਬਾਈ ਨੂੰ ਉਠਾ ਕੇ ਲਿਆਓ, ਅਤੇ ਉਹ ਬਾਈ ਨੂੰ ਗੱਡੀ 'ਚ ਲੈ ਗਿਆ ਬਾਹਰ, ਬਾਹਰ ਗੱਡੀ 'ਚ ਆ ਕੇ ਬਹੁਤ ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਪੈ ਗਿਆ ਮੈਨੂੰ, ਪੈ ਗਿਆ ਜਾਂ ਤੁਸੀਂ ਕਹਿ ਲਓ ਸਭ ਤੋਂ ਵੱਡਾ ਘਾਟਾ ਉਹਦੇ ਬੱਚੇ ਨੂੰ ਪੈ ਗਿਆ, ਉਹਦੀ ਘਰ ਵਾਲੀ ਨੂੰ ਪੈ ਗਿਆ, ਮਾਤਾ ਨੂੰ ਪੈ ਗਿਆ। ਜ਼ਿੰਦਗੀ ਦੇ ਕਈ ਪੜਾਅ ਹੁੰਦੇ ਨੇ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਈ ਗਲਤੀਆਂ ਕਰਦੇ ਹਾਂ ਅਤੇ ਸੁਧਰਨ ਦਾ ਮੌਕਾ ਵੀ ਮਿਲਦਾ ਹੈ ਅਤੇ ਉਹ ਸੁਧਾਰ ਕੇ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਇੱਕ ਬਿਹਤਰ ਚੰਗੇ ਇਨਸਾਨ ਬਣਨ ਦੀ। ਅਜਿਹੀ ਇੱਕ ਕੋਸ਼ਿਸ਼ ਕੀਤੀ ਕੁਲਵੀਰ ਸਿੰਘ ਨਰਵਾਣਾ ਨੇ, ਜਿਨ੍ਹਾਂ ਨੇ ਸਮਾਜ ਸੇਵਾ ਦੇ ਵਿੱਚ ਕਦਮ ਤਾਂ ਰੱਖਿਆ ਲੇਕਿਨ ਕਈ ਲੋਕਾਂ ਨੂੰ ਉਹ ਚੀਜ਼ਾਂ ਜਿਹੜੀਆਂ ਪਸੰਦ ਨਹੀਂ ਆਈ ਅਤੇ ਅੱਜ ਭਲੇ ਉਹ ਸਾਡੇ ਵਿੱਚ ਨਹੀਂ ਹੈ ਲੇਕਿਨ ਉਹਨਾਂ ਦਾ ਪਰਿਵਾਰ ਉਹਨਾਂ ਦੇ ਨਕਸ਼ੇ ਕਦਮ 'ਤੇ ਚੱਲ ਰਿਹਾ ਹੈ ਅਤੇ ਜਿਹੜੇ ਕੰਮ ਉਹ ਕਰਨਾ ਚਾਹੁੰਦੇ ਸੀ ਅਤੇ ਜਿਹੜਾ ਸੁਪਨਾ ਉਹਨਾਂ ਨੇ ਦੇਖਿਆ ਸੀਗਾ ਉਹ ਸੁਪਨੇ ਨੂੰ ਪੂਰਾ ਕਰਨ ਦੇ ਵਿੱਚ ਲੱਗਿਆ ਹੋਇਆ ਹੈ। ਅੱਜ ਉਹਨਾਂ ਦੇ ਭਰਾ ਸਾਡੇ ਨਾਲ ਨੇ, ਲਖਬੀਰ ਜੀ, ਲਖਬੀਰ ਸਿੰਘ ਨਰਵਾਣਾ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਪੰਜਾਬ ਟੁਡੇ ਦੇ ਵਿੱਚ। ਤੁਹਾਡਾ ਸਵਾਗਤ ਹੈ ਪੰਜਾਬ ਟੁਡੇ ਟੀਮ ਦਾ ਜੀ। ਜਿਸ ਤਰੀਕੇ ਦੇ ਨਾਲ ਅਸੀਂ ਤੁਹਾਡੇ ਭਰਾ ਨੂੰ ਗੱਲ ਕਰ ਰਹੇ ਹੈ ਨਾ, ਆਪਣੇ ਭਰਾ ਦੀ ਤੁਹਾਡੀ ਜਦ ਯਾਦ ਕਰਦੇ ਹੋ ਕੀ ਕੁਛ ਯਾਦ ਆਉਂਦਾ ਹੈ? ਕਾਫੀ ਕੁਛ ਯਾਦ ਆਉਂਦਾ ਜੀ, ਅਤੇ ਬਹੁਤ ਗੱਲਾਂ ਸਿੱਖਣ ਨੂੰ ਵੀ ਮਿਲਦੀਆਂ ਨੇ। ਜੋ ਕਿ ਮੈਂ ਇੱਕ ਗੱਲ ਕਰਦਾ ਹੁੰਦਾ ਕਿ ਜਿਸ ਤਰ੍ਹਾਂ ਬਾਈ ਜੀ ਸੀ ਨਾ, ਅਤੇ ਬਹੁਤ ਵੱਡੀ ਸ਼ਖਸੀਅਤ ਸੀਗੇ, ਅਤੇ ਵੀ ਇਹਨਾਂ ਦਾ ਜੋ ਹੋਇਆ ਹੈ ਨਾ, ਮੈਂ ਸੋਚਦਾ ਹੁੰਦਾ ਯਾਰ ਹੋ ਸਕਦਾ ਪਰਮਾਤਮਾ ਨੇ ਬਹੁਤ ਸਮਾਜ ਨੂੰ ਕੁਛ ਸੇਧ ਦੇਣੀ ਹੋਵੇ, ਦੱਸਣਾ ਹੋਵੇ ਵੀ ਯਾਰ ਕਲਯੁੱਗ ਦਾ ਜਿਹੜਾ ਉਮਰ ਵੱਡੀ ਹੋ ਚੁੱਕੀ ਹੈ, ਵੀ ਉਹਦਾ ਜਿਹੜਾ ਮੰਨ ਲਓ ਵੀ ਪ੍ਰਕੋਪ ਵੱਧ ਚੁੱਕਿਆ, ਵੀ ਤੁਸੀਂ ਹੁਣ ਯਾਰ ਇਸ ਤਰ੍ਹਾਂ ਵੀ ਇਹੋ ਜਿਹੇ ਬੰਦੇ ਨਾਲ ਵੀ ਗਦਾਰੀਆਂ ਜਿਹੜੀਆਂ ਹੋਣ ਲੱਗ ਗਈਆਂ, ਅਤੇ ਵੀ ਯਾਰੀ ਤੋਂ ਵਿਸ਼ਵਾਸ, ਠੀਕ ਹੈ, ਵੀ ਬਹੁਤ ਗੱਲਾਂ ਨੇ ਜੀ ਜਿਹੜੀਆਂ ਯਾਦ ਆਉਂਦੀਆਂ ਨੇ, ਠੀਕ ਹੈ। ਅਤੇ ਉਹਨਾਂ ਨੂੰ ਮੈਂ ਤਾਂ ਕੀ ਸਾਡਾ ਪਿੰਡ ਵੀ ਕੀ, ਪੂਰਾ ਏਰੀਆ ਵੀ ਕੀ, ਪੂਰਾ ਪੰਜਾਬ ਦੇ ਵਿੱਚ ਜਿਹੜੇ ਜਿਹੜੇ ਉਹਨਾਂ ਦੇ ਮਰੀਜ਼ ਸੀਗੇ, ਕਾਫੀ ਉਹਨਾਂ ਨਾਲ 2.5 ਲੱਖ ਬੰਦਾ ਮੰਨ ਲਓ ਅਟੈਚ ਸੀਗਾ, ਜਿਹੜੇ ਮੰਨ ਲਓ ਵੀ ਅਕਸਰ ਹੀ ਉਹਨਾਂ ਨੂੰ ਯਾਦ ਕਰਦੇ ਰਹਿੰਦੇ ਆ। ਅੱਛਾ, ਕੁਲਵੀਰ ਜੀ ਦੇ ਬਚਪਨ ਦੀ ਗੱਲ ਕਰੀਏ, ਕਿਸ ਤਰ੍ਹਾਂ ਦਾ ਮਿਜ਼ਾਜ ਸੀਗਾ, ਹਸਮੁਖ ਸੀਗੇ ਜਾਂ ਗੁੱਸੇ ਵਾਲੇ ਸੀ? ਬਚਪਨ ਦੇ ਵਿੱਚ ਬਾਈ ਜੀ ਮਜ਼ਾਕੀਆ ਟਾਈਪ ਦੇ ਮੰਨ ਲਓ ਵੀ ਚੌੜ ਜੀ ਕਰਦੇ, ਮੰਨ ਲਓ ਵੀ ਕਾਫੀ ਸਾਡਾ ਤਿੰਨੇ ਭੈਣ ਭਰਾ ਹੁੰਦੇ ਸੀਗੇ, ਸਾਡਾ ਘਰ ਤਾਂ ਜਿਹੜਾ ਖੇਤਾਂ ਦੇ ਵਿੱਚ ਹੀ ਸੀ ਸ਼ੁਰੂ ਤੋਂ, ਅਤੇ ਪਰ ਸਾਡੇ ਨੂੰ ਸਾਰਿਆਂ ਨਾਲੋਂ ਨਾ ਅੱਗੇ ਦੀ ਸੋਚਦੇ ਸੀ ਵੀ ਚਲਾਕ ਸੀਗੇ, ਮੰਨ ਲਓ ਵੀ ਕਲੈਵਰ ਵੀ ਸੀ, ਸਾਰੀਆਂ ਗੱਲਾਂ ਕਰਦੇ ਸੀ, ਆਪਦੇ ਆਪ ਨੂੰ ਵੀ ਆਪਦੇ ਆਪ ਨੂੰ ਕਿਸੇ ਵੀ ਤਰੀਕੇ ਅੱਗੇ ਲੈ ਆਉਂਦੇ ਸੀਗੇ, ਅਤੇ ਵੀ ਬਹੁਤ ਵਧੀਆ ਇੱਕ ਚੰਗੀ ਸੁਭਾਅ ਦੇ, ਬਹੁਤ ਵਧੀਆ ਇੱਕ ਨੇਕ ਸ਼ਖਸੀਅਤ ਵੀ ਸੀ, ਠੀਕ ਹੈ, ਦੁਖੀ ਦਾ ਦੁਖੀ ਮੰਨ ਲਓ ਵੀ ਹਰ ਇੱਕ ਬੰਦੇ ਨਾਲ ਖੜ੍ਹਦੇ ਸੀ, ਹਰ ਇੱਕ ਐਕਟਿਵ ਸੀ ਕਹਿਣ ਦਾ ਮਤਲਬ, ਚਲਾਕ ਹੋਣ ਦਾ ਐਕਟਿਵ ਸੀਗੇ, ਵੀ ਹਰ ਇੱਕ ਬੰਦਾ ਹੁੰਦਾ ਨਾ ਵੀ ਵੱਡਿਆਂ ਨਾਲ ਵੱਡਾ ਬਣ ਗਿਆ, ਛੋਟਿਆਂ ਨਾਲ ਛੋਟਾ ਬਣ ਗਿਆ, ਸਿਆਣਿਆਂ ਨਾਲ ਸਿਆਣਾ ਬਣ ਗਿਆ, ਕਮਲਿਆਂ ਨਾਲ ਕਮਲਾ ਬਣ ਗਿਆ, ਹਰ ਇੱਕ ਰੂਪ ਦੇ ਵਿੱਚ ਆਪਦੇ ਆਪ ਨੂੰ ਢਾਲ ਲੈਂਦੇ ਸੀ ਬਚਪਨ ਤੋਂ ਹੀ। ਹਾਂਜੀ, ਬਚਪਨ ਤੋਂ ਹੀ ਵੀ ਮੰਨ ਲਓ ਇਸ ਤਰ੍ਹਾਂ ਦਾ ਉਹਨਾਂ ਦਾ ਸੁਭਾਅ ਸੀਗਾ। ਅਤੇ ਪੜ੍ਹਾਈ ਦੇ ਵਿੱਚ ਕਿੱਦਾਂ ਦੇ ਰਹੇ? ਪੜ੍ਹਾਈ ਦੇ ਵਿੱਚ ਠੀਕ ਸੀ, ਸੋ ਸੋ ਸੀ, ਵੀ ਜ਼ਿਆਦਾ ਹੁਸ਼ਿਆਰ ਵੀ ਨਹੀਂ ਸੀ ਅਤੇ ਨਲਾਇਕ ਬੱਚਿਆਂ ਦੇ ਵਿੱਚ ਵੀ ਨਹੀਂ ਸੀਗੇ। ਸ਼ੌਕ ਸੀਗਾ ਕਿ ਕੁਛ ਬਣਨ ਦਾ ਜਾਂ ਕੀ ਸੋਚਦੇ ਸੀ? ਸ਼ੁਰੂ ਤੋਂ ਹੀ ਸੋਚਿਆ ਸੀ ਕਿ ਕੁਛ ਪੋਲੀਟੀਸ਼ੀਅਨ ਬਣਨਾ ਹੈ ਜਾਂ ਕੀ ਸੋਚਿਆ ਸੀ? ਨਹੀਂ, ਬਿਜ਼ਨਸ ਮਾਈਂਡਡ ਬੰਦੇ ਸੀਗੇ, ਅਤੇ ਥੋੜ੍ਹਾ ਜਿਹਾ ਮੰਨ ਲਓ ਵੀ ਸੀਗੀ ਕੁਆਲਿਟੀ ਸੀਗੀ ਉਹਨਾਂ ਦੇ ਵਿੱਚ, ਇਹ ਤਾਂ ਮੰਨ ਲਓ ਵੀ ਥੋੜ੍ਹਾ ਜਿਹਾ ਵੀ ਕੁਛ ਪੰਜਾਬ ਦੇ ਵਿੱਚ ਦੌਰ ਹੀ ਇਸ ਤਰ੍ਹਾਂ ਦਾ ਆਇਆ ਵੀ ਜਿਸ ਦਾ ਸ਼ਿਕਾਰ ਬਾਈ ਜੀ ਹੋ ਗਏ। ਅਸੀਂ ਨਾ ਜੀ 2009 ਦੇ ਵਿੱਚ ਜ਼ਮੀਨ ਲਈ ਸੀ ਘੁੱਦੇ, ਘੁੱਦਾ ਪਿੰਡ, ਉੱਥੇ ਬਾਪੂ ਜੀ ਨੇ ਸਾਨੂੰ ਜ਼ਮੀਨ ਇਸੇ ਲਈ ਲੈ ਕੀਤੀ ਸੀ, ਉੱਥੇ ਨਾ ਯੂਨੀਵਰਸਿਟੀ ਦਾ ਆਉਣਾ ਹੋ ਗਿਆ ਸੀਗਾ, ਬਠਿੰਡਾ 'ਚ।
हाँ जी यूनिवर्सिटी मान लो बनी हुई है घुद्दे, घुद्दा यूनिवर्सिटी का उत्थे ना नींह पत्थर रख्या गया सी। ते बाई जी मान लो भी उदों भी थोड़ा जहा जवानी तो सी उपर मच्योर हो गए सी। ते इन्हां ने मान लो भी आपदे बंदे ना किसी ना मान लो कोई करके भी की किस तरह करना चाहिए। ते उदों की होया पैसे सी ना उत्थे घुद्दे ना यूनिवर्सिटी कोले 4 किले जमीन लैके रखती सी बिजनेस करने लई। बाई की सोच सी, बापू जी की सोच सी भी आप ये बड़े होके बिजनेस कर लेंगे क्योंकि तो यूनिवर्सिटी आऊगी ठीक है, जेडे रेट लाई है भी वो तो एक बिजनेस हो जूगा महंगी हो जूगी। तो उतों मान लो भी बाई ने बिजनेस भी बहुत वधिया कर लिया, तो शहर के प्लाट वगैरह लैके तो वह वधिया प्रॉफिट वगैरह क्ढन लग गए सी। तो वधिया मान लो भी सारा वधिया बिजनेस रन हो गया सीगा। तो वो की होया उदो पैसे टके आए सी बाई जी को खुले होंगे सके, कुछ माड़े बंदा का हो सकता भी कोई माड़े तो की बेचारे सारे एको जे सी ठीक है। वो दौर एक यहोजा चल पाया भी जिस दे विच एक लोगों नू बदमाश बंदे नू गैंगस्टर बंदे नू लोग प्रेफरेंस देन लग गए भी हाँ यार भी आह कैंट चीज़ होंगी है। वो एक मान लो भी जंग एज दे विचों ते वो एक उन्होंने लगन लग गया भी हाँ यार आप भी कुछ करके देखिए ठीक है। केड़े साल दी गल है? ये मान लो 2010, 9, 10, 11, 12 इत्थे जे बस। ते उदों मान लो भी थोड़ा जिहा आपदे आप नूं एक्टिविटियां दे विच बाई जी मान लो भी कोई ऐ नहीं सी भी गैंगस्टर या उदा एक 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 मैं थोनूं एक गल होर दसदा भी बाई ने गैंगस्टर वाले पासे राह नहीं सी चुनिया। बाई जी ना मान लो भी आपदे नाल मान लो लोगों नूं जोड़दे सीगे, यूथ वगैरह बहुत जुड़िया शुरू तो ही जोड़न दा शौक सीगा बाई जी नूं। तो वो यूथ नूं जोड़ने करके मान लो जो हुण किसी ना मान लो मुलाजेदारी हो गई ठीक है, कोई आपदा हो गया या वह हो गया वो पिछे भग गए वो पिछे भग गए इस तरह आना जाना हो गया ठीक है। तो इस तरह एक्टिविटियां देख के थोड़े जे लीडर के ध्यान च आ गई गल भी हाँ यार आह बंदे थोड़े जे एक्टिव हो रहे हैं ठीक है, भी इन्हां नाल मान लो बंदे वगैरह अटैच हो रहे हैं ठीक है, कोई और रैलियां वगैरह से बुलाने लग गए ठीक है। तो बाई जी का मोह प्रेम से जोड़ा एक ना इन्हों जो मत्थे का कदर बहुत व्डा से जोड़े बंद ने भी मिल लेंदे से हरेक बंदा चाहता से भी इन बंद दोबारा तो मिले जाए यार ठीक है। एक बोलबाणी का तो बहुत व्डे मान लो इस चीज़ के मान लो मालिक, तो उन्हें मान लो भी जोड़ा बंदा मिलता सी या कुछ भी सी ठीक है। तो वो एक व्डा कट्ठ जुड़ना शुरू हो गया बाई जी के नाल ठीक है। वो रैलियां वगैरह से जाना शुरू करता लीडरों नाल या मान लो वो सारे के ध्यान दे विच आउण लग गई गल नोटिस दे विच आउण लग गई भी हाँ बंदा अगे जाऊगा। हौली हौली वो गैंगस्टर वाले पासे भी मान लो क्योंकि पोलीटिकल बंदे पिछे कोई यह जहाँ कुछ भी कदम चकते रहते सके, वो तो गैंगस्टर का टैग तो इस गल करके लग गया सीगा भी वो पोलीटिकल बंदे ना बैठनी उठनी हो गई ठीक है। तो वह जे बंद करके वह जी गल्लां बातें मान लो सारा शिकार हो गया। तो सब तो पहला जब गैंगस्टर शब्द का प्रयोग होंदा है तो परिवार को ही सब तो ज़्यादा धक्का लगता है या परिवार ही सोचता है कि अजिहा की हो गया है ना। तो जब सब तो पहला घरदिआं नूं पता लग्या तो कुलबीर जी दे नाल की गलबात की उन्होंने, घरदिआं ने समझाया कि नहीं उस पासे ना जाओ गलत हाँ है? वो तो जी हुण कोई भी माँ प्यो आ सारे परिवार का मान लो भी सीगा भी यार तू गलत लाइन दे विच मान लो वग गया है ना, तो भी ये इस तरह तो वो बाई जी किसी तरीके विश्वास दवा दे घरदिआं नूं भी हाँ मैं छड्ड दूंगा। असल दे विच वो छड्डना भी चाहुंदे सीगे तां उदों तक की हो गया सीगा ना कि उहनां दे पैर ही इस तरह पसर चुके सीगे भी वो ना चाहुंदे भी हौली हौली विच धस दे तुरे जांदे दल दल दे विच मान लो खड़ के बंदा चाहुंदा हुंदा भी मैं बाहर निकल जाए यार बाहर निकल जाए, पर बंदे नूं पता नहीं लग रहा हुंदा बंदा हौली हौली नीचे जा रहा हुंदा नीचे जा रहा हुंदा। तो ऐसे तरीके ही बाई नाल मान लो भी हो रहा सीगा। तो बाई बहुत कोशिशां करदे सीगे भी मान लो भी हौली हौली भी इस तरी इस लाइन दे विचों बाहर आ के किसी लोट पोलीटिकल या मान लो असल दे विच की होया भी पोलीटिकल बंदे ने थोड़ा ज़्यादा इस चीज़ नूं गलत दिशा देती। हाँ जी जे पॉलिटिक्स च ना जाते तो सही रहता। हाँ सही रहिंदे मैनूं लगदा सही रहिंदे सही सी फिर तो सही सी। हाँ पोलीटिकल मान लो हुण तुसीं देखो भी उन्होंने उन्होंने पिछे लग के मान लो भी कुछ भी होया ठीक है नाम गैंगस्टर लैन लग गई जां कुछ भी। तो हुण बाई जी जदों यूथ कांग्रेस का इलैक्शन सी ये सीगा आही 10, 11, 12 इत्थे जे मान लो सीगा जिहड़ा 9, 10, 11 इत्थे सीगा यूथ कांग्रेस का इलैक्शन सीगा। तो मेरा मित्र सी मुंडा गोरी भठला
ਅਤੇ ਉਹ ਬਾਈ ਜੀ ਸੀਗੇ ਆਪਣੇ ਵਧੀਆ ਮਿੱਤਰਤਾ ਸੀਗੀ, ਅਤੇ ਉਹ ਪੰਜਾਬ ਇਲੈਕਸ਼ਨ ਤੋਂ ਮੰਨ ਲਓ ਖੜ੍ਹੇ ਹੋਏ ਸੀ, ਪੂਰੇ ਪੰਜਾਬ ਦਾ ਪ੍ਰੈਜੀਡੈਂਟ ਬਣਨਾ ਸੀਗਾ, ਅਤੇ ਉਹਨਾਂ ਨੇ ਮੰਨ ਲਓ ਵੀ ਬਾਈ ਤੱਕ ਕਨੈਕਟ ਕਰਕੇ ਕਹਿੰਦੇ ਵੀ ਤੁਸੀਂ ਬਠਿੰਡਾ ਦਿਹਾਤੀ ਦਿਓ ਜਿਹੜੇ ਮੰਨ ਲਓ ਤੁਸੀਂ ਲੀਡ ਕਰੋ ਇਸ ਚੀਜ਼ ਨੂੰ, ਅਤੇ ਅਸੀਂ ਕੀ ਹੋਇਆ ਬਾਈ ਜੀ ਨੇ ਮੰਨ ਲਓ ਬਠਿੰਡਾ ਦਿਹਾਤੀ ਤੋਂ ਜਿਹੜੇ ਫਾਰਮ ਭਰਤੇ ਸੀਗੇ ਉਹਦੇ ਵਿੱਚ ਪ੍ਰੋਸੈਸ ਹੁੰਦਾ ਸੀਗਾ ਯੂਥ ਕਾਂਗਰਸ ਦੇ ਇਲੈਕਸ਼ਨ ਦੇ ਵਿੱਚ ਵੀ, ਪਹਿਲਾਂ ਇੱਕ ਮੰਨ ਲਓ ਵੀ ਡੈਲੀਗੇਟ ਜਿਹੜਾ ਪੂਰੇ ਏਰੀਏ ਤੋਂ ਖੜ੍ਹਾ ਹੁੰਦਾ, ਠੀਕ ਹੈ, ਫਿਰ ਉਸ ਤੋਂ ਬਾਅਦ ਅੱਗੇ ਉਹ ਪਿੰਡ ਲੈਵਲ 'ਤੇ ਮੰਨ ਲਓ ਆਪਣੇ ਮੈਂਬਰ ਬਣਾਉਂਦਾ, ਉਹਨਾਂ ਦੇ ਫਾਰਮ ਭਰਦਾ, ਅੱਗੇ ਪਿੰਡ ਲੈਵਲ ਦੇ ਮੈਂਬਰ, ਅੱਗੇ ਪਿੰਡ ਦੇ ਲੋਕਾਂ ਦੇ, ਮੰਨ ਲਓ ਵੀ ਉਹ ਯੂਥ ਦੇ ਵਿੱਚ ਕਹਿੰਦਾ ਮਤਲਬ ਕਾਂਗਰਸ ਦੀ ਇੱਕ ਉਹ ਸੀਗੀ ਵੀ ਉਹਦੇ ਵਿੱਚ ਬੰਦੇ ਜੋੜਨੇ ਹੁੰਦੇ ਸੀ, ਠੀਕ ਹੈ ਜੀ। ਉਹ ਇਸੇ ਤਰ੍ਹਾਂ ਹੀ ਕੀ ਹੋਇਆ, ਬਠਿੰਡਾ ਦਿਹਾਤੀ ਤੋਂ ਬਾਈ ਜੀ ਨੇ ਫਾਰਮ ਵਗੈਰਾ ਭਰਤੇ, ਠੀਕ ਹੈ, ਅਤੇ ਸਾਡੇ MLA ਸਾਹਿਬਾਨ ਹੁੰਦੇ ਸੀਗੇ ਆਪਣਾ ਮੱਖਣ ਸਿੰਘ ਕਾਮਰੇਡ, ਅਤੇ ਉਹਨਾਂ ਨੇ ਅਸੀਂ ਉਹਨਾਂ ਕੋਲ ਵੀ ਗਏ ਵੀ ਇਸ ਤਰ੍ਹਾਂ ਕਰਕੇ ਬਾਈ ਜੀ ਕਹਿੰਦੇ ਵੀ ਮੈਂ ਫਾਰਮ ਵਗੈਰਾ ਭਰੇ ਨੇ, ਅਤੇ ਉਹ ਕਹਿੰਦੇ ਤੁਸੀਂ ਸਾਥੋਂ ਪੁੱਛ ਕੇ ਨਹੀਂ ਭਰੇ ਵੀ, ਅਸੀਂ ਤਾਂ ਹੁਣ ਆਪਣਾ ਡੈਲੀਗੇਟ ਖੜ੍ਹਾ ਕਰਤਾ, ਅਤੇ ਜਦੋਂ ਉਹਨਾਂ ਨੇ ਮੰਨ ਲਓ ਵੰਗਾਰਤਾ ਅਤੇ ਮੁਕਾਬਲਾ ਥੋੜ੍ਹਾ ਜਿਹਾ ਹੋਰ ਟੱਫ ਹੋ ਗਿਆ, ਸਾਨੂੰ ਲੱਗਿਆ ਵੀ ਹੁਣ MLA ਦੇ ਖਿਲਾਫ਼ ਲੜਨਾ, 64 ਪਿੰਡ ਬਹੁਤ ਵੱਡਾ ਇੱਕ ਏਰੀਆ ਸੀਗਾ, ਇੱਕ ਟਾਰਗੇਟ ਜਿਹਾ ਮਿਲ ਗਿਆ ਵੀ ਹੁਣ ਯਾਰ ਇੱਕ ਚੈਲੇਂਜ ਜਿਹਾ ਹੋ ਗਿਆ ਵੀ ਹੁਣ 64 ਪਿੰਡਾਂ 'ਚੋਂ ਆਪਾਂ ਲੀਡ ਕਰਨਾ, ਅਤੇ ਲੀਡ ਵੀ MLA ਦੇ ਖਿਲਾਫ਼ ਕਰਨਾ, ਅਤੇ ਉਹ ਸਾਡਾ ਕੁਦਰਤੀ ਬਾਈ ਜੀ ਦਾ ਸਾਨੂੰ ਦੱਸਿਆ ਸੀਗਾ ਵੀ ਇਹਨਾਂ ਦੀ ਕਮਾਈ ਜਿਹੜੀ ਵੱਡੀ ਸੀਗੀ ਵੀ ਮਿੱਤਰ ਮੰਡਲੀ ਬਹੁਤ ਵੱਡੀ ਸੀਗੀ, ਅਤੇ ਸਾਡਾ ਨਾ ਕਾਲਜਾਂ ਦੇ ਵਿੱਚ ਬਾਈ ਜੀ ਦਾ ਮੋਹ ਪ੍ਰੇਮ ਹੁੰਦਾ ਸੀ, ਜਿਵੇਂ ਰਜਿੰਦਰਾ ਕਾਲਜ ਹੋ ਗਿਆ, ਮੌਲਵਾ ਕਾਲਜ ਹੋ ਗਿਆ, ਅਤੇ DAV ਕਾਲਜ ਹੋ ਗਿਆ, ਉਹ ਅਸੀਂ ਕਾਲਜਾਂ ਦੇ ਵਿੱਚ ਜਾ ਕੇ ਮੰਨ ਲਓ ਅਤੇ ਸਾਰੇ ਮੰਨ ਲਓ ਮੰਡੀਰ ਨਾਲ ਟੱਚ ਕਰਿਆ, ਅਤੇ ਬਾਕੀ ਸਾਡਾ ਪਰਿਵਾਰ ਦਾ ਮੰਨ ਲਓ ਵੀ ਲਿੰਕ ਬਹੁਤ ਵੱਡਾ ਗਾ, ਅਤੇ ਡੈਡੀ ਵਰਗੇ ਵੀ 4 ਭਰਾ, ਮੰਮੀ ਵਰਗੇ ਵੀ 5 ਭੈਣਾਂ ਨੇ, ਸਾਡਾ ਕਾਫੀ ਰਿਸ਼ਤੇਦਾਰਾਂ ਦਾ ਵੀ ਵੱਡਾ ਕਾਫੀ ਉਹ ਸੀ, ਸਾਰੇ ਪਿੰਡਾਂ ਦੇ ਵਿੱਚ ਭਾਲ ਕੇ ਫਿਰ ਉਹ ਫਾਰਮ ਵਗੈਰਾ ਭਰ ਕੇ, ਅਤੇ ਉਹ ਬਹੁਤ ਮੰਨ ਲਓ ਵਧੀਆ ਇੱਕ ਤਰੀਕੇ ਨਾਲ ਲੀਡ ਕਰ ਲਿਆ ਸੀ ਬਾਈ ਜੀ, ਬਹੁਤ ਵਧੀਆ ਮੰਨ ਲਓ ਇੱਕ ਉਹਦੇ 'ਚ ਰਿਜ਼ਲਟ ਲੈ ਕੇ ਜਿੱਤ ਗਏ ਸੀਗੇ ਯੂਥ ਕਾਂਗਰਸ ਦੇ ਇਲੈਕਸ਼ਨ ਦੇ, ਅਤੇ ਸਾਡੇ ਲਈ ਵੱਡੀ ਜਿੱਤ ਸੀਗੀ ਕਿਉਂਕਿ MLA ਦੇ ਖਿਲਾਫ਼ ਜਿੱਤੇ ਸੀ, ਅਤੇ ਉਸ ਚੀਜ਼ ਨਾਲ ਬਾਈ ਜੀ ਦਾ ਥੋੜ੍ਹਾ ਜਿਹਾ ਹੋਰ ਵੀ ਨਾਮ ਵੱਡਾ ਬਣ ਗਿਆ ਵੀ ਹਾਂ ਯਾਰ ਬੰਦੇ ਨੇ ਕਮਾਲ ਕਰਤੀ ਵੀ ਬਹੁਤ ਵੱਡਾ, ਕਿਉਂਕਿ 64 ਪਿੰਡਾਂ ਦੇ ਵਿੱਚ 64 ਪਿੰਡਾਂ 'ਚ ਗੇੜਾ ਲਾਉਣਾ ਹੀ ਵੱਡੀ ਗੱਲ ਹੋ ਜਾਂਦੀ ਹੈ, ਅਤੇ 64 ਪਿੰਡਾਂ ਦੇ ਵਿੱਚ ਮੈਂਬਰ ਬਣਾ ਕੇ ਫਿਰ ਜਿੱਤਣਾ, ਇੱਕ MLA ਦਾ ਤਾਂ ਸਿੱਧੇ ਲਿੰਕ ਹੁੰਦਾ, ਉਹਨੇ ਸਿੱਧਾ ਸਰਪੰਚ ਨੂੰ ਫੋਨ ਕਰਨਾ ਹੁੰਦਾ ਵੀ ਇਸ ਤਰ੍ਹਾਂ ਕਰਕੇ ਸਾਡਾ ਆਹ ਹੁੰਦਾ ਕੰਮ, ਠੀਕ ਹੈ, ਅਤੇ ਅਸੀਂ ਸਾਰੇ ਮੰਨ ਲਓ ਪਹਿਲਾਂ ਲਿੰਕ ਬਣਾਏ ਫਿਰ ਉੱਥੇ, ਅਤੇ ਉਹ ਕੀ ਹੋਇਆ ਬਾਈ ਜੀ ਮੰਨ ਲਓ ਯੂਥ ਕਾਂਗਰਸ ਦੇ ਪ੍ਰੈਜੀਡੈਂਟ ਬਣ ਗਏ ਸੀਗੇ, ਸਾਨੂੰ ਦਫ਼ਤਰ ਵੀ ਮਿਲ ਗਿਆ ਸੀਗਾ ਬਠਿੰਡਾ ਕਾਂਗਰਸ ਭਵਨ ਹੈ ਅਤੇ ਮੱਛੀ ਮਾਰਕੀਟ ਦੇ ਵਿੱਚ, ਉੱਥੇ ਦਫ਼ਤਰ ਵੀ ਮਿਲ ਗਿਆ ਸੀਗਾ ਬਾਈ ਜੀ ਨੂੰ, ਅਤੇ ਉਹ ਕੀ ਹੋਇਆ ਉਸ ਤੋਂ ਬਾਅਦ ਉਸ ਸਾਲ ਨਾ ਕਹਿੰਦੇ ਸੀ ਵੀ ਕਾਂਗਰਸ ਦੀ ਸਰਕਾਰ ਆ ਰਹੀ ਹੈ ਆ ਰਹੀ ਹੈ, ਅਤੇ ਕਾਂਗਰਸ ਦੇ ਵਿੱਚ ਫੁੱਟ ਕਾਫੀ ਸੀਗੀ, ਅਤੇ ਉਹ ਉਸ ਸਾਲ ਕੀ ਹੋਇਆ ਅਕਾਲੀ ਦਲ ਨੇ ਦੁਬਾਰਾ ਫਿਰ ਰਿਪੀਟ ਮਾਰਤਾ, ਠੀਕ ਹੈ ਜੀ, ਅਕਾਲੀ ਦਲ ਨੇ ਰਿਪੀਟ ਮਾਰਤਾ, ਕਾਂਗਰਸ ਦੇ ਵਿੱਚ ਦੇਖ ਲਿਆ ਸੀਗਾ ਵੀ ਯਾਰ ਇੱਥੇ ਕੁਛ ਵੱਡਿਆਂ ਦਾ ਨਹੀਂ ਕੁਛ ਬਣੀ ਜਾਂਦਾ ਵੀ ਆਪਣਾ ਕੀ ਬਣੂਗਾ, ਕਿਉਂਕਿ ਇੱਕ ਦੂਜੇ ਦੀ ਕੋਈ ਸੁਣਦਾ ਹੀ ਨਹੀਂ ਸੀ, ਹਰੇਕ ਆਪਦੇ ਆਪਦੇ ਧੜੇ ਜੇ ਬਣਾ ਕੇ ਬੈਠੇ ਹੋਏ ਸੀ, ਅਤੇ ਬਾਈ ਜੀ ਨੇ ਮੰਨ ਲਓ ਵੀ ਉਸ ਤੋਂ ਬਾਅਦ ਵਿਚਾਰ ਬਣਾਈ ਵੀ ਚਲੋ ਯਾਰ ਆਪਾਂ ਅਕਾਲੀ ਦਲ ਨੂੰ ਸ਼ਾਮਿਲ ਕਰ ਲੈਂਦੇ ਹਾਂ, ਅਕਾਲੀ ਦਲ 'ਚ ਸ਼ਾਮਿਲ ਹੋ ਜਾਂਦੇ ਹਾਂ, ਅਤੇ ਜੀਤਮਿੰਦਰ ਜੀ ਸੀਗੇ ਆਪਣੇ ਬਾਈ ਜੀ ਉਹਨਾਂ ਕੋਲ ਜ਼ਿਆਦਾ ਆਉਂਦੇ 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 ਸੀਗੇ, ਅਤੇ ਉਹ ਕਹਿੰਦੇ ਵੀ ਚਲੋ ਆਪਾਂ ਅਕਾਲੀ ਦਲ 'ਚ ਉਹ ਵੀ ਸ਼ਾਮਿਲ ਹੋ ਗਏ ਸੀ, ਕਹਿੰਦੇ ਤੁਹਾਨੂੰ ਵੀ ਅਸੀਂ ਨਾਲ ਹੀ ਕਰਵਾ ਦਿੰਦੇ ਹਾਂ, ਅਤੇ ਉਦੋਂ ਬਿਕਰਮਜੀਤ ਮਜੀਠੀਆ ਜੀ ਨੂੰ ਬੁਲਾ ਕੇ ਅਤੇ ਬਾਈ ਜੀ ਅਕਾਲੀ ਦਲ 'ਚ ਸ਼ਾਮਿਲ ਹੋ ਗਏ ਸੀਗੇ, ਅਤੇ ਉਦੋਂ ਫਿਰ ਪੋਲੀਟੀਕਲ ਥੋੜ੍ਹਾ ਜਿਹਾ ਹੋਰ ਮੰਨ ਲਓ ਵੀ ਲੋਕਾਂ ਦਾ ਉਹ ਹੋ ਗਿਆ, ਹਾਂ ਨਜ਼ਰਾਂ 'ਚ ਆ ਗਏ, ਠੀਕ ਹੈ, ਕੁਛ ਮੰਨ ਲਓ ਬਿਕਰਮਜੀਤ ਮਜੀਠੀਆ ਸਾਹਿਬ ਦਾ ਵੀ ਉਦੋਂ ਥੋੜ੍ਹਾ ਜਿਹਾ ਹੋ ਗਿਆ ਸੀਗਾ ਨਾਮ ਜੇ ਦੀ ਹੈ ਨਾ, ਅਤੇ ਉਹਦੇ ਕਰਕੇ ਲੋਕ ਮੰਨ ਲਓ ਵੀ ਥੋੜ੍ਹਾ ਜਿਹਾ ਹੋਰ ਉਹ ਹੋਣ ਲੱਗ ਗਏ, ਅਤੇ ਉਹ ਜਿਹੀਆਂ ਗੱਲਾਂ ਕਰਕੇ ਥੋੜ੍ਹਾ ਜਿਹਾ ਹੋਰ ਬਾਈ ਜੀ ਦਾ ਨਾਮ ਵੀ ਉਹ ਹੋ ਗਿਆ, ਅਤੇ ਗੈਂਗਸਟਰ ਵਾਲੀ ਲਾਈਨ ਦੇ ਵਿੱਚੋਂ ਪੋਲੀਟੀਕਲ ਲਾਈਨ ਦੇ ਵਿੱਚ ਬਾਈ ਨੂੰ ਇਸ ਤਰ੍ਹਾਂ ਸੀਗਾ ਵੀ ਜੇ ਹੁਣ ਇਹ ਛੱਡ ਤਾਂ ਸਕਦੇ ਨਹੀਂ, ਵੀ ਇਹ ਲਾਈਨ ਨੂੰ ਆਪਾਂ ਚੇਂਜ ਕਰ ਦਿੰਦੇ ਹਾਂ ਪੋਲੀਟੀਕਲ ਵਾਲੀ ਸਾਈਡ 'ਚ ਆ ਜਾਂਦੇ ਹਾਂ, ਠੀਕ ਹੈ, ਪਰ ਮੰਨ ਲਓ ਵੀ ਉੱਥੇ ਜਾ ਕੇ ਇੱਕ ਪ੍ਰੋਬਲਮ ਹੋਰ ਵੱਡੀ ਸੀਗੀ ਵੀ ਉੱਥੇ ਮੰਨ ਲਓ ਵੀ ਉਹ ਜ਼ਿਆਦਾ ਲੋਕਾਂ ਦੀ ਹੋਰ ਹੋ ਜਾਂਦੀ ਹੈ ਵੀ ਕੰਪੀਟੀਟਰ ਹੋ ਜ਼ਿਆਦਾ ਹੋ ਜਾਂਦੇ, ਜ਼ਿਆਦਾ ਲੋਕਾਂ ਦੀ ਜੈਲਸੀ ਹੋ ਜਾਂਦੀ ਹੈ, ਠੀਕ ਹੈ, ਉੱਥੇ ਵੀ ਬਾਈ ਨੂੰ ਚੰਗਾ ਨਹੀਂ ਲੱਗਿਆ ਥੋੜ੍ਹਾ ਜਿਹਾ, ਅਤੇ ਫਿਰ ਹੌਲੀ ਹੌਲੀ ਬਾਈ ਨੇ ਸੋਚਿਆ ਵੀ ਯਾਰ ਹੁਣ ਛੱਡੋ ਹੈ ਨਾ, ਅਤੇ ਕੀ ਹੋਇਆ ਆਪਣੇ ਪਿੰਡ ਨਾ ਬਾਈ ਜੀ ਵਰਗੇ ਟੂਰਨਾਮੈਂਟ ਕਰਵਾਉਂਦੇ ਹੁੰਦੇ ਸੀ ਪਹਿਲਾਂ ਤੋਂ ਹੀ, ਅਤੇ ਸਮਾਜ ਭਲਾਈ ਦੇ ਕੰਮ ਜਿਵੇਂ ਮੰਨ ਲਓ ਵੀ ਲੋਕ ਘਰ ਆ ਜਾਂਦੇ ਬਾਈ ਮੰਨ ਲਓ ਵੀ ਆਪਣਾ ਆਪਦਾ ਰਿਸ਼ਤੇਦਾਰੀਆਂ ਦਾ ਅਤੇ ਬਾਕੀ ਲੋਕਾਂ ਨਾਲ ਮੂੰਹ ਮਿਲਾ ਜੀ ਕਾਫੀ ਇਹਦੇ ਸਰਕਲ ਬਹੁਤ ਵੱਡਾ ਸੀ, ਕਿਸੇ ਦੀ ਭੈਣ ਦਾ ਰੌਲਾ ਹੋ ਗਿਆ, ਕਿਸੇ ਦੀ ਲੜਾਈ ਹੋ ਗਈ, ਕਿਸੇ ਦੀ ਭੈਣ ਦਾ ਹੋ ਗਿਆ, ਠੀਕ ਹੈ, ਉਹ ਬਾਈ ਜੀ ਘਰ ਬੈਠ ਕੇ ਨਿਬੇੜੀ ਜਾਂਦੇ ਸੀ, ਇੱਕ ਇਹਨਾਂ ਦਾ ਨਾ ਮੱਥੇ ਦਾ ਕੱਦਰ ਬਹੁਤ ਵੱਡਾ ਸੀ, ਇਹ ਮੰਨ ਲਓ ਵੀ ਗੈਂਗਸਟਰ ਵੀ ਲੱਗ ਗਿਆ ਸੀ ਲੈ ਨਾਂ ਦੇ ਮੂਹਰੇ,
ਅਤੇ ਇੱਕ ਡਰ ਵੀ ਬਣ ਗਿਆ ਸੀਗਾ ਲੋਕਾਂ ਦੇ ਵਿੱਚ ਵੀ ਹਾਂ ਕੁਲਵੀਰ ਦਾ ਕੋਈ ਹੈਗਾ ਬੰਦਾ, ਬਹੁਤ ਵੱਡੀ ਗੱਲ ਆ, ਠੀਕ ਹੈ। ਪਰ ਬਾਈ ਜੀ ਨਾ ਮੰਨ ਲਓ ਵੀ ਕਿਸੇ ਨੂੰ ਫੋਨ ਕਰਦੇ ਅਤੇ ਅੱਗੇ ਵਾਲਾ ਬੰਦਾ ਵੀ ਇੱਕ ਵਾਰ ਸੋਚਣ 'ਤੇ ਮਜਬੂਰ ਹੋ ਜਾਂਦਾ ਵੀ ਯਾਰ ਮੈਂ ਕਿਸ ਨਾਲ ਗੱਲ ਕਰੀ ਜਾਂਦਾ, ਠੀਕ ਹੈ। ਅਤੇ ਜਿਵੇਂ ਮੰਨ ਲਓ ਹੈਲੋ, ਹਾਂਜੀ ਬਾਈ ਜੀ, ਹਾਂ ਮੈਂ ਕੁਲਵੀਰ ਬੋਲਦਾ ਸੀਗਾ ਵੀਰੇ ਯਾਰ, ਅਤੇ ਆਹ ਨਾ ਗੁੱਡੀ ਮੇਰੀ ਭੈਣ ਹੈਗੀ ਅਤੇ ਯਾਰ ਤੁਸੀਂ ਐਂ ਨਾ ਕਰੋ ਯਾਰ। ਅੱਗੇ ਵਾਲਾ ਬੰਦਾ ਸੋਚਦਾ ਵੀ ਯਾਰ ਵੀ ਐਡਾ ਵੱਡਾ ਬੰਦਾ ਯਾਰ ਵੀ ਆਪਾਂ ਨੂੰ ਹੁਣ ਇਹ ਬਾਈ ਜੀ ਕਹਿ ਕੇ ਗੱਲ ਕਰੀ ਜਾਂਦਾ ਨਾ। ਅੱਗੇ ਵਾਲਾ ਬੰਦਾ ਜਵਾਬ ਨਹੀਂ ਦਿੰਦਾ ਸੀ, ਕਹਿੰਦੇ ਬਈ ਕੋਈ ਗੱਲ ਨਹੀਂ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਮੋਮੀ। ਕਦੇ ਜ਼ਿੰਦਗੀ ਦੇ ਵਿੱਚ ਹੀ ਕਦੇ ਐਂ ਨਹੀਂ ਕਿਹਾ ਹੋਣਾ ਬਾਈ ਜੀ ਨੇ ਕਿਸੇ ਨੂੰ ਵੀ ਯਾਰ ਮੈਂ ਕੁਲਵੀਰ ਬੋਲਦਾ, ਮੈਂ ਤੈਨੂੰ ਮਾਰ ਦੂੰ ਜਾਂ ਕੁੱਟ ਦੂੰ, ਐਂ ਨਹੀਂ, ਮਤਲਬ ਹੀ ਨਹੀਂ ਬਾਈ ਜੀ। ਕਦੇ ਵੀ ਮੰਨ ਲਓ ਵੀ ਕਦੇ ਕੋਈ ਬੰਦਾ ਕਹਿ ਹੀ ਦੇਵੇ ਵੀ ਹਾਂ ਸਾਨੂੰ ਕਦੇ ਧਮਕੀ ਦਿੱਤੀ ਹੈ ਬਾਈ ਨੇ, ਠੀਕ ਹੈ, ਕਦੇ ਕੋਈ ਐਂ ਫੋਨ ਕੀਤਾ, ਹਾਂ ਕੋਈ ਜ਼ਿਆਦਾ ਗੱਲ ਬੱਸੋਂ ਹੀ ਬਾਹਰ ਹੋ ਗਈ ਫਿਰ ਤਾਂ ਕਹਿਣਾ ਵੀ ਪੈ ਜਾਂਦਾ, ਫਿਰ ਤਾਂ ਆਮ ਬੰਦਾ ਵੀ ਕਹਿ ਜਾਂਦਾ ਨਾ। ਅਤੇ ਪਰ ਬਾਈ ਜੀ ਨੇ ਕਦੇ ਇਸ ਤਰ੍ਹਾਂ ਨਹੀਂ ਕਦੇ ਕਿਸੇ ਨਾਲ ਬਿਹੇਵ ਕੀਤਾ ਸੀਗਾ। ਇਹਨਾਂ ਦਾ ਪਤਾ ਨਹੀਂ ਮੱਥੇ ਦਾ ਕਦਰ ਹੀ ਐਡਾ ਵੱਡਾ ਹੀ ਤੁਹਾਨੂੰ ਦੱਸਿਆ ਵੀ ਕਦੇ ਕੋਈ ਜਵਾਬ ਦਿੰਦਾ ਹੀ ਨਹੀਂ ਸੀਗਾ, ਨਹੀਂ ਗੁੱਸਾ ਆ ਜਾਂਦਾ ਸੀ ਪਰ ਮੰਨ ਲਓ ਐਂ ਨਹੀਂ ਵੀ ਇੱਕ ਤਾਂ ਗੁੱਸਾ ਤਾਂ ਆ ਹੀ ਜਾਂਦਾ, ਗੁੱਸਾ ਤਾਂ ਮੰਨ ਲਓ ਦੁਨੀਆਂ 'ਤੇ ਕੋਈ ਇਹੋ ਜਿਹਾ ਬੰਦਾ ਹੋਣਾ ਹੀ ਨਹੀਂ ਵੀ ਜਿਹਨੂੰ ਨਹੀਂ ਆਉਂਦਾ, ਪਰ ਮੰਨ ਲਓ ਵੀ ਐਂ ਨਹੀਂ ਵੀ ਇੱਕ ਵੀ ਇੱਕ ਆਪਦੀ ਹਕਾਰ ਨਹੀਂ ਸੀਗਾ, ਦੋ ਪੈਸੇ ਵੀ ਹਕਾਰ ਨਹੀਂ ਸੀਗਾ ਦੁਨੀਆਂ ਦੇ ਵਿੱਚ ਵੀ ਗਰੀਬ ਤੋਂ ਗਰੀਬ ਬੰਦਾ ਵੀ ਬਾਈ ਜੀ ਕੋਲ ਬੈਠ ਕੇ ਕਦੇ ਆਪਦੇ ਆਪ ਨੂੰ ਇਹ ਨਹੀਂ ਸਮਝਦਾ ਸੀਗਾ ਵੀ ਯਾਰ ਵੀ ਮੈਂ ਇੱਕ ਵੱਡੇ ਬੰਦੇ ਕੋਲ ਬੈਠਾ, ਉਹਨੂੰ ਇਹ ਅਹਿਸਾਸ ਕਰਾਉਂਦੇ ਸੀ ਵੀ ਮੈਂ ਤੇਰਾ ਭਰਾ ਹੀ ਹਾਂ ਯਾਰ, ਕੋਈ ਗੱਲ ਨਹੀਂ, ਵਧੀਆ ਖੁੱਲ੍ਹ ਕੇ ਮੇਰੇ ਨਾਲ ਬੈਠ ਬਾਈ ਜੀ, ਕਿਉਂਕਿ ਰਿਸਪੈਕਟ ਕਰਨੀ ਅੱਗੇ ਵਾਲੇ ਦੀ, ਠੀਕ ਹੈ। ਗਰੀਬ ਤੋਂ ਗਰੀਬ ਬੰਦਾ ਵੀ ਐਂ ਸੋਚਿੰਦਾ ਵੀ ਯਾਰ ਵੀ ਮੈਨੂੰ ਯਾਰ ਐਂ ਇੰਨੀ ਜ਼ਿਆਦਾ ਰਿਸਪੈਕਟ ਕਦੋਂ ਦੇਈ ਜਾਂਦਾ, ਅਤੇ ਵੀ ਉਹ ਚੰਗਾ ਸਮਝਦੇ ਸੀ ਤਾਂਹੀਓ, ਕਿਉਂਕਿ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ ਜੀ ਵੀ ਗੈਂਗਸਟਰ ਜੇ ਬਾਈ ਦਾ ਨਾਮ ਆਪਾਂ ਕਹੀਏ ਵੀ ਗੈਂਗਸਟਰ ਕਰਕੇ ਮਸ਼ਹੂਰ ਹੋ ਗਏ ਜਾਂ ਗੈਂਗਸਟਰ ਕੁਲਵੀਰ ਨੂੰ ਦੁਨੀਆਂ ਜਾਣਦੀ ਨਹੀਂ, ਹਾਂ ਕੰਮ ਉਹਨਾਂ ਨੇ ਗੈਂਗਸਟਰ ਲਾਈਨ ਦੇ ਵਿੱਚ ਬਹੁਤ ਵੱਡੇ ਵੱਡੇ ਕਰੇ, ਠੀਕ ਹੈ, ਪਰ ਗੈਂਗਸਟਰ ਕੁਲਵੀਰ ਨੂੰ ਨਹੀਂ ਦੁਨੀਆਂ ਅੱਜ ਯਾਦ ਕਰਦੀ, ਅੱਜ ਸਮਾਜ ਸੇਵਕ ਕੁਲਵੀਰ ਨੂੰ ਹਰੇਕ ਬੰਦਾ ਯਾਦ ਕਰਦਾ, ਖੁਸ਼ੀ ਹੁੰਦੀ ਹੈ, ਹਾਂਜੀ ਖੁਸ਼ੀ ਹੁੰਦੀ, ਉਦੋਂ ਸੁਣ ਕੇ ਬਹੁਤ ਖੁਸ਼ੀ ਹੁੰਦੀ ਹੈ। ਲੋਕਾਂ ਦੇ ਵਿੱਚ ਜਾਂਦੇ ਹੋ ਅਤੇ ਅੱਜ ਵੀ ਲੋਕ ਕਿਸ ਤਰ੍ਹਾਂ ਯਾਦ ਕਰਦੇ ਆ? ਹਾਂ ਅੱਜ ਵੀ ਲੋਕ ਮੈਂ ਮੰਨ ਲਓ ਵੀ ਬਾਈ ਨੂੰ ਇੱਕ ਜਦੋਂ ਕੋਈ ਫੈਸਟੀਵਲ ਹੁੰਦਾ ਕੋਈ ਵੀ ਕਿਸੇ ਤਰ੍ਹਾਂ ਦਾ, ਮੰਨ ਲਓ ਕੋਈ ਕਿਸੇ ਦਾ ਕੋਈ ਖਰਾਬ ਹੁੰਦਾ ਤਾਂ ਉਦੋਂ ਅਗਲਾ ਕਹਿੰਦਾ ਵੀ ਯਾਰ ਜੇ ਅੱਜ ਕੁਲਵੀਰ ਬਾਈ ਹੁੰਦਾ ਨਾ ਤਾਂ ਮੇਰਾ ਨਾਂ ਹੀ ਨਹੀਂ ਸੀ ਆਉਣਾ, ਕਿਸੇ ਗਰੀਬ ਨਾਲ ਧੱਕਾ ਹੁੰਦਾ ਨਾ ਤਾਂ ਫਿਰ ਅਗਲਾ ਕਹਿੰਦਾ ਵੀ ਬਾਈ ਕੁਲਵੀਰ ਦਾ ਯਾਰ ਮੈਨੂੰ ਆਹ ਘਾਟਾ ਪੈ ਗਿਆ, ਉਦੋਂ ਫਿਰ ਹਰੇਕ ਬੰਦਾ ਯਾਦ ਕਰਦਾ। ਪਿੰਡ ਦਾ ਸਾਰੇ ਹੀ ਕਹਿੰਦਾ ਵੀ ਹਾਂਜੀ ਵੀ ਆਸੇ ਪਾਸੇ ਜਿਹੜੇ ਬਾਈ ਨਾਲ ਵੀ ਕੋਈ ਬੰਦੇ ਜਿਹੜੇ ਮੰਨ ਲਓ ਉਹਨਾਂ ਦੇ ਪਿੰਡਾਂ ਦੇ ਵੀ ਲੋਕ ਹੁੰਦੇ ਸੀ ਨਾ ਬਾਈ ਨਾਲ ਵੀ ਉਹ ਫਖਰ ਕਰਦੇ, ਜਿਹਨਾਂ ਦੀ ਪਿੰਡ ਨਰੂਆਣਾ ਦੇ ਵਿੱਚ ਰਿਸ਼ਤੇਦਾਰੀ ਵੀ ਪੈਂਦੀ ਹੈ ਨਾ ਵੀ ਉਹ ਵੀ ਬੰਦਾ ਐਂ ਫਖਰ ਕਰ ਦਿੰਦਾ ਸਾਡੀ ਨਰੂਆਣਾ ਪਿੰਡ ਦੇ ਵਿੱਚ ਰਿਸ਼ਤੇਦਾਰੀ ਹੈ ਵੀ ਉੱਥੇ ਕੁਲਵੀਰ ਨਾਲ ਸਾਡਾ ਐਂ ਕਰਕੇ ਐਂ ਵੀ ਮੰਨ ਲਓ ਵੀ ਉਹ ਵੀ ਬੰਦੇ ਮੰਨ ਲਓ ਆਪਦੇ ਆਪ ਨੂੰ ਐਂ ਮਾਣ ਮਹਿਸੂਸ ਕਰਦੇ ਸੀ ਵੀ ਯਾਰ ਵੀ ਹਾਂ ਕੁਲਵੀਰ ਬਾਈ ਹੈਗਾ ਆਪਣੇ ਕੋਲ ਵੀ ਇਹ ਬੰਦਾ ਆਪਣਾ ਕੰਮ ਕਰਵਾ ਦੂਗਾ, ਅਤੇ ਜਵਾਬ ਵੀ ਕਦੇ ਵੀ ਨਹੀਂ ਕਦੇ ਕਿਸੇ ਨੂੰ ਜਵਾਬ ਦਿੱਤਾ ਸੀ, ਅਤੇ ਸੱਚੇ ਸੁੱਚੇ ਇੰਨੇ ਜ਼ਿਆਦਾ ਸੀਗੇ ਨਾ ਬਾਈ ਵੀ ਮੈਂ ਕਿਸੇ ਨਾਲ ਲੜਾਇਆ ਨਾ ਮੇਰੀ ਗਲਤੀ ਹੈ ਸਗਾ ਭਰਾ ਹੋਣ ਦੇ ਬਾਵਜੂਦ, ਅਤੇ ਹੋਰ ਬੰਦਾ ਬਾਈ ਕੋਲ ਲਾਂਭਾ ਲੈ ਕੇ ਆਇਆ ਲੱਖੂ ਨੇ ਬਈ ਐਂ, ਅਤੇ ਉਹਨਾਂ ਨੇ ਐਂ ਨਹੀਂ ਸੀ ਦੇਖਣਾ ਵੀ ਭਰਾ ਮੈਨੂੰ ਗਾਲਾਂ ਦੇਣੀ ਉਹਨਾਂ ਨੇ ਵੀ ਤੇਰੀ ਗਲਤ ਗੱਲ ਆ ਮਾੜੀ ਗੱਲ ਆ ਤੇਰੀ ਮੈਨੂੰ ਝੜਕਣਾ, ਐਂ ਨਹੀਂ ਵੀ ਕਦੇ ਕਦੇ ਵੀ ਆਪ ਵੀ ਆਹ ਬੰਦਾ ਮੇਰੇ ਨਾਲ ਵੀ ਸਾਡਾ ਬੰਦਾ ਨਾ, ਜਿਹੜਾ ਗਲਤ ਹੈ ਜਿਹੜਾ ਸਹੀ ਹੈ ਆਹ ਵੱਡੀ ਗੱਲ ਸੀ ਉਹਨਾਂ 'ਚ ਜਿਹਦੀ ਵਜ੍ਹਾ ਕਰਕੇ ਮੰਨ ਲਓ ਵੀ ਉਹਨਾਂ ਨੂੰ ਲੋਕ ਯਾਦ ਕਰਦੇ। ਤੁਸੀਂ ਦੇਖੋ ਵੀ ਜਦੋਂ ਬਾਈ ਜੀ ਦਾ ਮਰਡਰ ਹੋਇਆ ਸੀ ਕਿੰਨੇ ਲੋਕਾਂ ਨਾਲ ਆਪਣੀ ਦੁਸ਼ਮਣੀ ਸੀ, ਬਾਈ ਜੀ ਦੀ ਦੁਸ਼ਮਣੀ ਸੀਗੀ, ਠੀਕ ਹੈ, ਅਤੇ ਇੱਥੋਂ ਤੱਕ ਕਿ ਦੁਸ਼ਮਣ ਬੰਦਿਆਂ ਨੇ ਵੀ ਸਾਡੇ ਕੋਲ ਗੱਲਾਂ ਆਈਆਂ ਵੀ ਉਹਨਾਂ ਨੇ ਦੁਸ਼ਮਣ ਬੰਦਿਆਂ ਨੇ ਵੀ ਐਂ ਕਿਹਾ ਵੀ ਯਾਰ ਵੀ ਮਰਦ ਬੰਦਾ ਸੀ ਯਾਰ ਵੀ ਆਹ ਕੰਮ ਬਹੁਤ ਗਲਤ ਕੀਤਾ, ਐਂ ਨਹੀਂ ਸੀ ਕਰਨਾ ਗਲਤ। ਅੱਛਾ ਜਦ ਤੁਸੀਂ ਕਹਿ ਰਹੇ ਹੋ ਨਾਂ ਜੁੜਿਆ ਸੀ ਗੈਂਗਸਟਰ ਸ਼ਬਦ ਜੁੜਿਆ ਕੁਲਵੀਰ ਸਿੰਘ ਨਰਵਾਣਾ ਦੇ ਨਾਲ, ਤਦ ਉਹਨਾਂ ਨੇ ਕਿਉਂਕਿ ਸਭ ਤੋਂ ਪਹਿਲਾਂ ਫੈਮਿਲੀ ਨੂੰ ਵੀ ਪਰੇਸ਼ਾਨ ਕਰਦੀ ਹੈ ਪੁਲਿਸ ਜਾਂ ਕੁਛ ਵੀ, ਅਤੇ ਉਹ ਇੱਥੇ ਰਹੇ ਜਾਂ ਚਲੇ ਗਏ ਸੀਗੇ ਥੋੜ੍ਹੇ ਟਾਈਮ ਦੇ ਲਈ? ਜਦੋਂ ਜਦ ਗੈਂਗਸਟਰ ਵਾਲਾ ਜਦ ਸ਼ਬਦ ਜੁੜ ਗਿਆ ਉਸ ਤੋਂ ਬਾਅਦ ਹੁੰਦਾ ਨਾ ਕਿ ਪਰਿਵਾਰ ਨੂੰ ਵੀ ਤੰਗ ਕਰਦੇ ਹੈ, ਪਰ ਘਰ ਹੀ ਰਹੇ ਜਾਂ ਘਰ ਹੀ ਕੋਈ ਆਪਣੇ ਕੋਈ ਤੰਗ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ ਹੋਈ ਸੀਗੀ, ਸਾਡਾ ਘਰ ਇਹੋ ਜਿਹੀ ਗੱਲ ਨਹੀਂ, ਕਿਉਂਕਿ ਅਸੀਂ ਢਾਣੀ ਦੇ ਵਿੱਚ ਬੈਠੇ ਹਾਂ, ਸਾਡਾ ਸਾਰਾ ਪਿੰਡ ਵੀ ਸਾਡੀ ਸਪੋਰਟ ਕਰਦਾ ਸੀ, ਅਤੇ ਕਿਉਂਕਿ ਗੈਂਗਸਟਰ ਮੈਂ ਤੁਹਾਨੂੰ ਦੱਸਿਆ ਬਾਈ ਗੈਂਗਸਟਰ ਵੀ ਬਣ ਗਏ ਸੀ ਜ਼ਰੂਰ ਵੀ ਗੈਂਗਸਟਰ ਦਾ ਟੈਗ ਲੱਗਿਆ ਸੀ ਜ਼ਰੂਰ, ਠੀਕ ਹੈ, ਅਤੇ ਕੁਛ ਕੰਮ ਵੀ ਇਹੋ ਜਿਹੇ ਹੋਏ ਪਰਚੇ ਪੁਰਚੇ ਵੀ ਪਏ ਇਹੋ ਜਿਹੀ ਗੱਲ ਨਹੀਂ ਹੈਗੀ, ਹੈ ਨਾ, ਅਤੇ ਪਰ ਮੰਨ ਲਓ ਵੀ ਉਹਨਾਂ ਨੇ ਕਦੇ ਐਂ ਕਦੇ ਉਸ ਚੀਜ਼ ਦਾ ਨਜਾਇਜ਼ ਫਾਇਦਾ ਉਠਾ ਕੇ ਕਦੇ ਕਿਸੇ ਨੂੰ ਧਮਕਾਇਆ ਨਹੀਂ ਸੀਗਾ ਜਾਂ ਕਦੇ ਕੋਈ, ਹਾਂ ਬਾਈ ਜੀ ਦੇ ਜਿੰਨੇ ਵੀ ਪਰਚੇ ਨੇ ਸਾਰੇ ਡਿਫੈਂਸ ਦੇ ਨੇ, ਤਕਰੀਬਨ ਜਿੰਨੇ ਵੀ ਪਰਚੇ ਨੇ, ਜੇਲ੍ਹ ਦੇ ਵਿੱਚ ਜੇ ਕੋਈ ਚੜ੍ਹਾਈ ਕਰਕੇ ਆਇਆ ਜੇਲ੍ਹ ਦੇ ਵਿੱਚ ਵੀ ਨਹੀਂ ਬਖਸ਼ਿਆ, ਥਾਣੇ ਦੇ ਵਿੱਚ ਜੇ ਕੋਈ ਚੜ੍ਹਾਈ ਕਰਕੇ ਆਇਆ ਥਾਣੇ ਦੇ ਵਿੱਚ ਵੀ ਨਹੀਂ ਬਖਸ਼ਿਆ,
ਠੀਕ ਹੈ ਡਿਫੈਂਸ ਦੇ ਲਈ ਬਾਈ ਮੰਨ ਲਓ ਵੀ ਆਪਦੀ ਉਹ ਕਰਦੇ ਸੀ ਵੀ ਉਦੋਂ ਨਹੀਂ ਸੀ ਕਿਸੇ ਨੂੰ ਬਖਸ਼ਦੇ ਅੱਗੋਂ ਚੜ੍ਹ ਕੇ ਆ ਗਿਆ ਕੋਈ ਸ਼ੌਂਕ ਕਿਸ ਕਿਸ ਚੀਜ਼ਾਂ ਦਾ ਸੀਗਾ ਇਹਨਾਂ ਨੂੰ ਸ਼ੌਂਕ ਉਹਨਾਂ ਨੂੰ ਯਾਦ ਹੈ ਮੈਂ ਇੱਕ ਚੀਜ਼ ਦੇਖਦਾ ਹੁੰਦਾ ਵੀ ਉਹਨਾਂ ਨੂੰ ਨਾ ਸਮਾਜ ਸੇਵਾ ਕਰਨ ਦਾ ਵੀ ਯਾਰ ਵੀ ਚਾਰ ਬੰਦੇ ਕਹਿਣ ਵੀ ਹਾਂ ਯਾਰ ਕੁਲਵੀਰ ਸਿੰਘ ਨੇ ਆਹ ਕੰਮ ਕੀਤਾ ਯਾਰ ਵਾਕਈ ਯਾਦ ਕਰਨਗੇ ਲੋਕ ਅਤੇ ਜਿਹੜਾ ਜਿਸ ਔਫਿਸ 'ਚ ਅੱਜ ਅਸੀਂ ਬੈਠੇ ਹਾਂ ਕਿੰਨੇ ਵਜੇ ਬਹਿ ਜਾਂਦੇ ਸੀ ਇੱਥੇ ਇੱਥੇ ਮੰਨ ਲਓ ਵੀ ਸੁਬਾਹ ਲੋਕ ਕਈ ਵਾਰੀ ਤਾਂ ਸੁਬਾਹ 6-7 ਵਜੇ ਲੋਕ ਮੰਨ ਲਓ ਆ ਕੇ ਬੈਠਣ ਲੱਗ ਜਾਂਦੇ ਸੀ ਇੱਥੇ ਸਾਡੇ ਪਰਿਵਾਰ ਦਾ ਵੀ ਉਹੋ ਜਿਹਾ ਸੁਭਾਅ ਕੋਈ ਐਂ ਨਹੀਂ ਸੀ ਵੀ ਕੋਈ ਆ ਗਿਆ ਕੋ ਖੜ੍ਹ ਜਾਓ ਬਾਹਰ ਬਹਿ ਜਾਓ ਹੋਏ ਤੁਸੀਂ ਅੰਦਰ ਨਹੀਂ ਹਜੇ ਕੋਈ ਗੇਟ ਨਹੀਂ ਖੋਲਦੇ ਹਾਂ ਠੀਕ ਆ ਕੇ ਬਹਿ ਜਾਂਦੇ ਲੋਕ ਚਾਹ ਪਾਣੀ ਪੀ ਜਾਂਦੇ ਕਿਉਂਕਿ ਸਾਡੇ ਪਿੰਡਾਂ ਦੇ ਹੀ ਹੁੰਦੇ ਸੀ ਅਤੇ ਸੁਬਾਹ ਜਦੋਂ ਬਾਈ ਜੀ ਆਉਂਦੇ ਸੀ ਨੀਚੇ ਮੰਨ ਲਓ ਬਾਈ ਉੱਠਦੇ ਹੁੰਦੇ ਸੀ ਥੋੜ੍ਹਾ ਲੇਟ ਹੋ ਜਾਂਦੇ 8:30-8:30 ਵਜੇ ਨੀਚੇ ਆ ਜਾਂਦੇ ਹੁੰਦੇ ਸੀ ਇੱਥੇ ਦਫ਼ਤਰ ਦੇ ਵਿੱਚ ਜਦੋਂ ਆਉਂਦੇ ਕਈ ਵਾਰ ਸਾਰੇ ਸੋਫੇ ਭਰੇ ਪਏ ਹੁੰਦੇ ਸੀਗੇ ਠੀਕ ਹੈ ਅਤੇ ਫਿਰ ਐਂ ਵਾਢੇ ਨਾਲ ਵੀ ਇੱਕ ਨਾ ਇੱਕ ਚੀਜ਼ ਦੇਖੀ ਸੀ ਵੀ ਯਾਰ ਵਾਕਈ ਪਰਮਾਤਮਾ ਨੇ ਉਹਨਾਂ 'ਤੇ ਕੋਈ ਨਾ ਚੀਜ਼ ਸ਼ਕਤੀ ਦੀ ਕਿਸੇ ਦੀ ਮੰਨ ਲਓ ਕਿ ਇਹੋ ਜਿਹੀ ਚੀਜ਼ ਦਾ ਕੋਈ ਸੀਗਾ ਵੀ ਉਹਨਾਂ ਕਦੇ ਕੋਈ ਉਹਨਾਂ ਕੋਲ ਪਾਵਰ ਕੋਈ ਡਿਪਟੀ ਦੀ ਪਾਵਰ ਨਹੀਂ ਸੀ DC ਦੀ ਪਾਵਰ ਨਹੀਂ ਸੀ ਪਰ ਉਹ ਕੰਮ ਜਿਹੜਾ ਵੀ ਕਹਿੰਦੇ ਸੀ ਕੋਈ ਰੋਕਦਾ ਨਹੀਂ ਸੀ ਕਿਉਂਕਿ ਸਰਕਲ ਸੀ ਲੋਕਾਂ ਦਾ ਸਰਕਲ ਸੀ ਠੀਕ ਹੈ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਆ ਜਾਂਦਾ ਉਸੇ ਤਰ੍ਹਾਂ ਦੇ ਬੰਦੇ ਨਾਲ ਲਿੰਕ ਹੁੰਦਾ ਸੀ ਬਈ ਯਾਰ ਐਂ ਕਰਕੇ ਆਹ ਕੰਮ ਆਪਣਾ ਅਤੇ ਅੱਗੇ ਵਾਲਾ ਬੰਦਾ ਵੀ ਕਦੇ ਜ਼ਿੰਦਗੀ 'ਚ ਸੁਣਿਆ ਨਹੀਂ ਸੀ ਵੀ ਹਾਂ ਕੋਈ ਕਹਿ ਦੂਗਾ ਵੀ ਸਾਡੇ ਕੋਲ ਟਾਈਮ ਨਹੀਂ ਹੈਗਾ ਜਾਂ ਬਈ ਹਜੇ ਆਏ ਜਾਂ ਕੋਈ ਲਾਲਚ ਕਰਦਾ ਕਿਉਂਕਿ ਅੱਗੇ ਵਾਲੇ ਨੂੰ ਪਤਾ ਸੀ ਵੀ ਇਹ ਬੰਦੇ ਨੇ ਕਿ ਲਾਲਚ ਪਤਕਦਾ ਮੰਨ ਲਓ ਕੰਮ ਰੱਖਿਆ ਹੀ ਨਹੀਂਗਾ ਵੀ ਜਾਂ ਕਿਸੇ ਤੋਂ ਕੋਈ ਪੈਸੇ ਲੈ ਕੇ ਕੰਮ ਕਰਵਾਊਗਾ ਵੀ ਇਹਦਾ ਮੰਨ ਲਓ ਵੀ ਇੱਕ ਕਚਹਿਰੀ ਲਾਈ ਬੈਠਾ ਘਰ ਆਪਦੀ ਸਮਾਜ ਸੇਵਾ ਕਰੀ ਜਾਂਦਾ ਕੋਈ ਦਿੱਕਤ ਹੀ ਨਹੀਂ ਅੱਛਾ ਲਖਬੀਰ ਜੀ ਕਹਿੰਦੇ ਹੈ ਕਿ ਉਹ ਜਿਹੜਾ ਸਾਰਾ ਕੰਮ ਛੱਡ ਕੇ ਸਮਾਜ ਸੇਵਾ ਜਿਹੜੇ ਉਹ ਕਰਨ ਲੱਗ ਗਏ ਹੈ ਨਾ ਪਰ ਕਈ ਲੋਕ ਫਿਰ ਵੀ ਜਿਹੜਾ ਕਹਿੰਦੇ ਥੱਲੇ ਖਿੱਚਣ ਨੂੰ ਜਿਵੇਂ ਲੱਗੇ ਰਹਿੰਦੇ ਹੈ ਅਤੇ ਕਦੇ ਉਹਨਾਂ ਨੇ ਤੁਹਾਡੇ ਨਾਲ ਜ਼ਿਕਰ ਕੀਤਾ ਕਿ ਮੇਰੇ ਨਾਲ ਕਈ ਲੋਕ ਜੁੜੇ ਨੇ ਜਿਹਨੂੰ ਮੈਨੂੰ ਲੱਗਦਾ ਕਿ ਗਲਤ ਹੈ ਜਾਂ ਕੁਛ ਗਲਤ ਕਰ ਸਕਦੇ ਜਾਂ ਧਮਕੀਆਂ ਦੇ ਰਿਹਾ ਕੋਈ ਨਹੀਂ ਕੋਈ ਧਮਕੇ ਧਮਕੀਆਂ ਵਾਲੇ ਤਾਂ ਬਾਈ ਨੂੰ ਕੋਈ ਇਹੋ ਜਿਹੀ ਕੋਈ ਗੱਲ ਕੋਈ ਕਿਉਂਕਿ ਉਹ ਸਾਫ਼ ਸੁਫ ਜਿਹੇ ਬੰਦੇ ਸੀਗੇ ਅਤੇ ਉਹਨਾਂ ਨੂੰ ਬਸ ਉਹਨਾਂ 'ਚ ਕੁਆਲਿਟੀ ਇਹ ਸੀ ਵੀ ਉਹ ਵਿਸ਼ਵਾਸ ਕਰਦੇ ਸੀ ਉਹਨਾਂ ਦਾ ਇਹੀ ਮੰਨ ਲਓ ਵੀ ਉਹਨਾਂ ਦੀ ਦੋਨੇ ਕੁਆਲਿਟੀਆਂ ਅਪ ਡਾਊਨ ਦੋਨੇ ਪਾਸੇ ਕੰਮ ਕਰਦੀਆਂ ਸੀ ਵੀ ਉਸੇ ਚੀਜ਼ ਕਰਕੇ ਘਾਟਾ ਖਾ ਗਏ ਤੁਸੀਂ ਸਮਝਾਉਂਦੇ ਸੀ ਕਿ ਥੋੜ੍ਹਾ ਧਿਆਨ ਰੱਖੋ ਸਾਡਾ ਸਾਰਾ ਪਰਿਵਾਰ ਹੀ ਕਹਿੰਦੇ ਹੁੰਦੇ ਸੀ ਵੀ ਵਿਸ਼ਵਾਸ ਜ਼ਿਆਦਾ ਕਰਦੇ ਸੀ ਸਾਰਾ ਗਰੁੱਪ ਹੀ ਕਹਿੰਦਾ ਹੁੰਦਾ ਸੀ ਵੀ ਬਾਈ ਜੀ ਨਾ ਵਿਸ਼ਵਾਸ ਥੋੜ੍ਹਾ ਜ਼ਿਆਦਾ ਕਰ ਜਾਂਦੇ ਨੇ ਲੋਕਾਂ 'ਤੇ ਅਤੇ ਸਾਰਾ ਗਰੁੱਪ ਹੀ ਮੰਨ ਲਓ ਇਸ ਚੀਜ਼ ਦੇ ਕਹਿੰਦਾ ਹੁੰਦਾ ਸੀ ਪਰ ਉਹਨਾਂ ਦੀ ਉਹ ਹੈਬਿਟ ਸੀ ਅੰਦਰੋਂ ਮੰਨ ਲਓ ਵੀ ਜਦੋਂ ਜਿਹੜਾ ਬੰਦਾ ਲੋਕਾਂ ਬਾਰੇ ਸੋਚਦਾ ਨਾ ਉਹਨਾਂ ਨੂੰ ਸਾਰੀ ਦੁਨੀਆ ਉਹੋ ਜਿਹੀ ਲੱਗਦੀ ਹੁੰਦੀ ਹੈ ਜਿਹੜਾ ਸਾਧ ਆ ਉਹਨੂੰ ਸਾਰੀ ਦੁਨੀਆ ਸਾਧਾਂ ਵਰਗੀ ਲੱਗਦੀ ਜਿਹੜਾ ਚੋਰ ਆ ਉਹਨੂੰ ਸਾਰੀ ਦੁਨੀਆ ਚੋਰਾਂ ਵਰਗੀ ਲੱਗਦੀ ਹੈ ਅਤੇ ਸਮਾਜ ਸੇਵਾ ਦੇ ਵਿੱਚ ਆਪਣੇ ਪਰਿਵਾਰ ਦੇ ਲਈ ਕਿਵੇਂ ਟਾਈਮ ਕੱਢਦੇ ਸੀਗੇ ਚੱਲੀ ਜਾਂਦਾ ਸੀ ਵੈਸੇ ਪਰਿਵਾਰ ਦਾ ਤਕਰੀਬਨ ਮੰਨ ਲਓ ਵੀ ਮੇਰੇ 'ਤੇ ਸੀਗੀ ਜ਼ਿੰਮੇਵਾਰੀ ਅਤੇ ਕਦੇ ਕਦੇ ਉਹਨਾਂ ਨੇ ਸ਼ੌਂਕ ਵਜੋਂ ਜਾਂ ਸਿਦਕ ਨੂੰ ਕਿਤੇ ਸ਼ੋਪਿੰਗ ਕਰਵਾ ਲਏ ਭਾਬੀ ਜੀ ਨਾਲ ਪਰਿਵਾਰ ਨਾਲ ਸਾਰੇ ਨਾਲ ਜਾਏ ਕਿਤੇ ਸਪੈਸ਼ਲ ਕਿਤੇ ਕਦੇ ਟਾਈਮ ਕੱਢਦੇ ਹੁੰਦੇ ਸੀਗੇ ਖੇਤਾਂ 'ਚ ਕੰਮ ਕਰਨ ਦਾ ਸ਼ੌਂਕ ਸੀ ਹਾਂ ਟਰੈਕਟਰ ਟਰੂਕਟਰ ਚਲਾਉਣ ਦਾ ਸ਼ੌਂਕ ਸੀਗਾ ਬਾਈ ਜੀ ਨੂੰ ਕਾਫੀ ਹਾਂ ਪਹਿਲਾਂ ਛੋਟੇ ਹੁੰਦੇ ਤਾਂ ਬਾਈ ਜੀ ਨੂੰ ਕੰਮ ਵੀ ਬਹੁਤ ਕੀਤਾ ਬਾਈ ਨੇ ਬਾਪੂ ਜੀ ਨਾਲ ਕਾਫੀ ਕੰਮ ਕਰਵਾਇਆ ਸ਼ੌਂਕ ਹੁੰਦਾ ਸੀ ਟਰੈਕਟਰ ਟਰੂਕਟਰ ਚਲਾਉਣ ਦਾ ਕਾਫੀ ਕੰਮ ਕਾਰ ਕਰਵਾਉਂਦੇ ਹੁੰਦੇ ਸੀਗੇ ਘਰ ਉਹ ਤਾਂ ਕੋਈ ਬਾਅਦ ਦੇ ਵਿੱਚ ਕੋਈ ਇਹੋ ਜਿਹਾ ਕੋਈ ਦੌਰ ਆਇਆ ਪੰਜਾਬ 'ਤੇ ਸਾਰੇ 'ਤੇ ਆਇਆ ਠੀਕ ਹੈ ਵੀ ਜਿਹੜੀ ਹਵਾ ਕੋਈ ਉਹ ਗਲਤ ਪਾਸੇ ਉਹਨਾਂ ਨੂੰ ਲੈ ਗਈ ਸੀਗੀ ਖਿੱਚ ਕੇ ਅਤੇ ਪਰ ਉਹੋ ਜਿਹੇ ਉਹ ਹੈ ਨਹੀਂ ਸੀਗੇ ਉਹ ਹਵਾ ਦੇ ਦੌਰ ਨਾਲ ਹੀ ਉਹ ਰੁੜ ਗਏ ਠੀਕ ਹੈ ਉਹੀ ਕੁਆਲਿਟੀ ਮੈਂ ਗੱਲ ਕਰਦਾ ਹੁੰਦਾ ਵੀ ਜਿਹੜੇ ਤਰੀਕੇ ਬਾਈ ਜੀ ਨੇ ਬਿਜ਼ਨਸ ਰਨ ਕਰਿਆ ਸੀ ਪਲਾਟਾਂ ਪਲੂਟਾਂ ਦੇ ਵਿੱਚ ਕੰਮ ਚਲਾਇਆ ਸੀਗਾ ਆਪਦਾ ਠੀਕ ਹੈ ਜਿਹੜੇ ਤਰੀਕੇ ਉਹਨਾਂ ਨੇ ਉਸ ਪਾਸੇ ਆਪਦੇ ਆਪ ਨੂੰ ਧੱਕਿਆ ਸੀਗਾ ਜੇ ਉਸ ਪਾਸੇ ਚੱਲੀ ਜਾਂਦੇ ਤਾਂ ਬਹੁਤ ਅੱਗੇ ਚੱਲ ਜਾਂਦੇ ਬਹੁਤ ਜ਼ਿਆਦਾ ਅੱਗੇ ਚੱਲ ਜਾਂਦੇ ਕਿਉਂਕਿ ਦਿਮਾਗ ਉਹਨਾਂ ਦਾ ਉਸ ਤਰੀਕੇ ਜਿਹੜੇ ਪਾਸੇ ਜਿਹੜੇ ਵੀ ਕੰਮ 'ਚ ਉਹ ਆਪਦੇ ਦਿਮਾਗ ਨੂੰ ਦਿੰਦੇ 100 ਦਾ 100 ਹੀ ਦੇ ਦਿੰਦੇ ਸੀ ਇਹ ਵੀ ਕੁਆਲਿਟੀ ਸਮਝ ਅਤੇ ਕਿਹੜੇ ਸਾਲ 'ਚ ਉਹਨਾਂ ਨੇ ਸੋਚਿਆ ਕਿ ਹੁਣ ਸਾਰਾ ਕੁਛ ਛੱਡ ਕੇ ਮੈਂ ਪੋਲੀਟਿਕਸ ਕਰਾਂਗਾ ਜਾਂ ਮੈਂ ਸਮਾਜ ਸੇਵਾ ਕਰਾਂਗਾ ਨਹੀਂ ਤੁਹਾਨੂੰ ਮੈਂ ਗੱਲ ਹੋਰ ਦੱਸਦਾ ਪੋਲੀਟਿਕਸ ਦਾ ਵੀ ਜਿਹੜਾ ਸੀਗਾ ਨਾ ਸਿਸਟਮ ਆਪਾਂ ਜਾਂ ਸਮਾਜ ਸੇਵਾ ਦਾ ਤੁਸੀਂ ਪੋਲੀਟਿਕਸ ਦਾ ਤੁਸੀਂ ਐਂ ਦੇਖੋ ਵੀ ਉਹਨਾਂ ਕਿੰਨੇ ਵਾਰ ਉਹਨਾਂ ਨੇ ਕੁੜੀਆਂ ਦੇ ਵਿਆਹ ਕਰੇ ਸੀ ਇੱਥੇ ਹੁਣ ਫੋਟੋ ਲੱਗੀ ਇੱਕ 11 ਕੁੜੀਆਂ ਦੇ ਵਿਆਹ ਕਰੇ ਸੀਗੇ ਠੀਕ ਹੈ ਫਿਰ 21 ਦੇ ਕਰੇ ਸੀ 31 ਦੇ ਕਰੇ ਸੀ ਇਸ ਤਰ੍ਹਾਂ ਅਤੇ ਕਦੇ ਵੀ ਕੋਈ ਬੰਦਾ ਫੇਸਬੁੱਕ 'ਤੇ ਲਾਈਵ ਲਿਆ ਦੇ ਕੱਢ ਕੇ ਜਾਂ ਕੋਈ ਐਂ ਇਸ ਤਰ੍ਹਾਂ ਵੀ ਅਸੀਂ ਜੀ ਕੁੜੀਆਂ ਦੇ ਵਿਆਹ ਕਰਨ ਜਾ ਰਹੇ ਹਾਂ ਅਸੀਂ ਐਂ ਕਰਕੇ ਇੰਨੀਆਂ ਕੁੜੀਆਂ ਦੇ ਵਿਆਹ ਕਰਤੇ ਅਸੀਂ ਸਾਡੀ ਸੇਵਾ ਕਰੋ ਸਾਡੀ ਮਦਦ ਕਰੋ ਐਂ ਵੀ ਉਹ ਪਤਾ ਨਹੀਂ ਉਹਨਾਂ ਦੀ ਸੋਚ ਇਹੋ ਜਿਹੀ ਸੀਗੀ ਕਦੇ ਉਹਨਾਂ ਨੇ ਕਦੇ ਫੇਸਬੁੱਕ 'ਤੇ ਵੀ ਲਾਏ ਹੋ ਗਏ ਵੀ ਉਹ ਕੰਮ ਕਰੀ ਜਾਂਦੇ ਸਲੀਪਰ ਸੈੱਲ ਵਾਂਗੂ ਕੰਮ ਕਰੀ ਜਾਂਦੇ ਸੀਗੇ ਅੱਛਾ ਚੁੱਪ ਚੁੱਪੀਤੇ ਹਾਂ ਕੋਈ ਉਹਨਾਂ ਨੇ ਐਨ ਜੀ ਓ ਨਹੀਂ ਬਣਾਈ ਹੈਗੀ ਵੀ ਐਨ ਜੀ ਓ ਬਣਾ ਕੇ ਵੀ ਆਪਾਂ
NGO ਦੇ ਥਰੂ ਕੰਮ ਕਰਨਾ। ਹਜੇ ਮੈਂ ਕਿਹਾ ਸੀ ਉਹਨਾਂ ਨੂੰ 3-4 ਵਾਰੀ ਵੀ ਬਾਈ ਤੁਹਾਡੇ ਪਰਚਿਆਂ ਦੇ ਵਗੈਰਾ ਚੱਲੀ ਜਾਂਦਾ ਹੈਗਾ ਵੀ ਆਪਾਂ NGO ਦੇ ਥਰੂ ਕੰਮ ਕਰੀਏ ਵੀ ਉਹ NGO ਦਾ ਇੱਕ ਰਿਕਾਰਡ ਬਣ ਜੂਗਾ ਵੀ ਆਪਾਂ ਨੂੰ ਉਹ ਪਰਚਿਆਂ ਵਗੈਰਾ 'ਚ ਬਰੀ ਹੋਣਾ ਸੌਖਾ ਹੋ ਜੂਗਾ ਵੀ ਉੱਥੇ ਜੈ ਸਾਹਿਬ ਦੇ ਮੂਹਰੇ ਆਪਾਂ ਨੂੰ ਰੱਖਣੇ ਸੌਖੇ ਵੀ NGO ਦਾ ਰਿਕਾਰਡ ਹੈਗਾ ਜੀ ਸਾਡਾ। ਠੀਕ ਹੈ ਅਤੇ ਮੈਨੂੰ ਕਹਿੰਦੇ ਲੱਖੂ ਨਹੀਂ ਯਾਰ ਐਂ ਨਾ ਲੋਕ ਗੱਲਾਂ ਹੀ ਲੱਗ ਜਾਣਗੀਆਂ ਬਣਾਉਣ। ਠੀਕ ਹੈ ਵੀ ਇਹ ਫੰਡ ਇਕੱਠਾ ਕਰਨ ਦੇ ਮਾਰੇ ਐਂ ਕਰੀ ਜਾਂਦੇ ਹੈ ਨਾ ਅਤੇ ਕਰ ਸਕਦੇ ਸੀ ਫੰਡ ਜੇ ਕਰਨਾ ਚਾਹੁੰਦੇ ਬਾਈ ਜੀ ਤਾਂ ਜਿੰਨਾ ਵੀ ਕਰ ਸਕਦੇ ਸੀ ਜਿੰਨਾ ਵੀ ਕਦੇ ਕਿਉਂਕਿ ਉਹਨਾਂ ਦਾ ਪ੍ਰਭਾਵ ਵੀ ਬਹੁਤ ਜ਼ਿਆਦਾ ਸੀ ਲੋਕਾਂ 'ਤੇ ਬਹੁਤ ਜ਼ਿਆਦਾ ਪ੍ਰਭਾਵ ਸੀ। ਜਿਹੜੇ ਬੰਦੇ ਜੁੜੇ ਹੋਏ ਸੀ 100 ਦਾ 100 ਦਿਲੋਂ ਜੁੜੇ ਹੋਏ ਸੀ। ਅੱਜ ਵੀ ਕੋਈ ਇਹੋ ਜਿਹੀ ਗੱਲ ਨਹੀਂ ਅੱਜ ਵੀ ਸਾਡੇ ਪਰਿਵਾਰ ਨਾਲ ਸਾਰੇ ਮੰਨ ਲਓ ਵੀ ਅੱਜ ਵੀ ਸਾਰੇ ਉਵੇਂ ਖੜ੍ਹੇ ਹੋਏ ਨੇ। ਬਹੁਤ ਘੱਟ ਬੰਦੇ ਨੇ, ਕੁਛ ਤਾਂ ਲਿਫਾਫੇ ਟਾਈਪ ਬੰਦੇ ਹੁੰਦੇ ਆ ਜਦੋਂ ਇੱਧਰ ਨੂੰ ਹਵਾ ਆ ਗਈ ਉੱਧਰ ਉੱਡ ਗਏ, ਉੱਧਰੋਂ ਹਵਾ ਆ ਗਈ ਉੱਧਰ ਉੱਡ ਗਏ, ਉਹ ਬੰਦੇ ਦੀ ਮੈਂ ਗੱਲ ਨਹੀਂ ਕਰਦਾ। ਪਰ ਜਿਹੜੇ ਬੰਦੇ ਜੈਨੂਨ ਬੰਦੇ ਸੀਗੇ ਉਹ ਅੱਜ ਆਪਣੇ ਅੱਜ ਵੀ ਖੜ੍ਹੇ ਆ, ਪਹਿਲਾਂ ਵੀ ਖੜ੍ਹੇ ਸੀ, ਉਵੇਂ ਹੀ ਖੜ੍ਹੇ ਆ ਪਰਿਵਾਰ ਨਾਲ ਸਾਰੇ ਬੰਦੇ ਖੜ੍ਹੇ ਆ।